सांझ पंजाब टीवी देखते समूह दर्शकों नूं राम सिंह कल्याण वल्लों प्यार भरी सत श्री अकाल। दोस्तों, सिखी संघर्ष च आपां अजिहियां मावां देखियां जिन्हां ने अपने सारा परिवार सिखी दे लेखे लाए आ, मीर मंडूआं जेलां विच अपने बच्चे गलां च पवाए आ। इहो जी माता अज आपां तुहानूं माता गुरजीत कौर जिन्हां ने अपना सारा परिवार सिखी दे लेखे लाता, अज वह माता जी साढ़े नाल, धन धन माता जी आ। आपां माता जी नाल गलबात करांगे, दरबार साहब ही रहिंदे आ ते सेवा करदे आ। तो माता जी, सानू तुसी अपने जिहड़ा सिखी दे फुल बूटे नूं तुसी पानी पाया, सानू उहदे बारे दसो भी इह सिखी दा बूटा तुसी आपदे परिवार दा खून नाल सिंजिया जी, ते तुसी किहड़े किहड़े जी तुहाडे इस बूटे नूं प्रफुल्लित करन लई भी कुरबानी दित्ती आ। इस बूटे करने वास्ते कुरबानी पहले सिर दे साईं ने दित्ती, गुरमेज सिंह संतां नाल रहिंदे सी, ओह गए। उस तो बाद वड्डा काका त्रिलोक सिंह जिन्हें संघर्ष विच योगदान पाया, उस तो बाद छोटा कश्मीर सिंह, वह भी इत्थे बंब बन के उन्हें छाल मारी सी, सी आर पी दे विच वह शहीद हो गया। बेटी उपकार कौर नाल शहीद हो गई, सुखविंदर कौर। उस तो बाद दो बटे सी, वह उदो छोटे सी, फिर उस तो बाद उन्होंने सिखी नाल पूरा प्यार करके ते कुछ साल देश कौम की सेवा करते रहे, ते अखीर वह शहीद हो गए। वह शहीद हो गए, वह माता जी संघर्ष शहीद होए सी माता। हाँ जी, संघर्ष शहीद। तो फिर तुम इस बाद कितों का बैकग्राउंड से, तुम कितने रहते जी? सा पिंड छोटी जल तहसील जीरा है, जिला फिरोजपुर है। ठीक है। तो जो ये असं आते जाते इतने संतों को, सा आन जान सी, मेरा द्योर भी इतने रिंता सी, मेरा सरदार भी इतने रेंदे सन, संतान ही बच्चे भी इतने रेंदे सन। ठीक है। ऐसे भावें छोटे पर उन्होंने प्यार से पढ़ते सन गुरु नानक कॉलेज, तो रात में इतने आते सी, इतने उन्होंने अपनी शहीदी प्राप्त की है। तो माता थोड़ा कोई पेका परिवार एदा कोई उतो का घर, फिर तुम इस बाद अपने गुरु घर में अपना मेन पुलिस चौके लग गई, पांच साल में जेल कट के आई हाँ। ठीक है जी। तो भी अत्तवादी गतिविधियां साढ़े उन्होंने लाई सी, टांडा लाई हुई सी। टांडा जी। हाँ जी, पांच साल सन जेल के अंदर रखा मेरी छोटी बच्ची ने, तो मैं बड़ा परेशान किया। उस तो बाद हूँ गुरु नानक ने जो छुट गया, फिर मैं घर नहीं गई। अच्छा, माता जी तुम बरी हो चुके हो किस चो? हाँ, किस चो बरी हो गया, पर मैं गई नहीं, मैं वेखी ही नहीं। मैं मेरा कारी गुरु रामदास है। ठीक है जी। वो ते जेडी छोटी भैन सी, वो जेडी भैन सी वो अपने घर ही है। ठीक है। वो ब्याही हुई सी? को ब्याही बाद तो सारी 7 साल दी सी। अच्छा, हुन किड्डी का भैन हो? हुन ब्याही है बेद फरीदा दिल्ली वाले। अच्छा, दिल्ली वाले। बाद पर खड़ा नहीं सी छड़दी। अच्छा, तो ले सी भी मार देना, इन्हें छड़ना नहीं। ठीक है ठीक है। ये माता तुहाडा ये भी ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲ ਆਉਂਦੇ ਸੀਗੇ, ਉਸੇ ਕਰਕੇ ਤੁਹਾਡਾ ਇੱਕ ਸਰਕਾਰ ਦੇ ਤੁਸੀਂ ਟਾਰਗੇਟ 'ਚ ਆ ਗਏ ਜੀ? ਨਹੀਂ, ਟਾਰਗੇਟ 'ਚ ਉਸ 'ਚ ਨਹੀਂ ਆਏ ਸੀ, ਭਾਵੇਂ ਸਿਉਂਦੇ ਸੀ, ਉਹ ਇਸ ਕਰਕੇ ਬੱਚਿਆਂ ਨੇ ਇੱਥੇ ਕੋਲ ਕੀਤਾ ਹੈ। ਹਾਂਜੀ, ਸੰਘਰਸ਼ 'ਚ। ਸੰਘਰਸ਼ 'ਚ ਸਰਦਾਰ ਨੇ ਵੀ ਕੋਲ ਕੀਤਾ ਸੰਘਰਸ਼ 'ਚ। ਠੀਕ ਹੈ ਜੀ। ਅਤੇ ਫਿਰ ਸਾਨੂੰ ਫਿਰ ਮਗਰ ਦੂਜੇ ਜਿਹੜੇ ਬੱਚੇ ਸੀ ਉਹ ਬਾਹਰ ਸਿੰਘਾਂ ਨਾਲ ਨਿਕਲ ਗਏ, ਇਸ ਕਰਕੇ ਫਿਰ ਸਾਨੂੰ ਪਰੇਸ਼ਾਨ ਕੀਤਾ ਉਹਨਾਂ ਨੇ। ਮਾਂ ਤੁਹਾਡਾ ਪੇਕਾ ਪਿੰਡ ਵੀ ਇੱਥੇ ਅੰਬਰਸਰ ਇਰਗੇ 'ਚ ਕਿ ਬਾਹਰ ਅਗਦੇ? ਨਹੀਂ, ਪੇਕਾ ਪਿੰਡ ਮੇਰਾ ਲੌਂਗੋਵਾਲ ਕੋਲ ਹੈ। ਅੱਛਾ, ਸੰਗਰੂਰ ਜ਼ਿਲ੍ਹੇ 'ਚ? ਠੀਕ ਆ। ਹਾਂਜੀ, ਪੇਕਾ ਪਿੰਡ ਮੇਰਾ। ਅਤੇ ਤੁਸੀਂ ਵਿਆਹੇ ਜੀਰੇ ਕੋਲ ਪਿੰਡ ਸੀ? ਜੀਰੇ ਕੋਲ ਮੈਂ ਵਿਆਹੀ। ਅਤੇ ਅੱਜ ਕੱਲ੍ਹ ਮਾਤਾ ਫਿਰ ਕਿਵੇਂ ਲੰਘਦੇ ਪਰਿਵਾਰ ਬਾਕੀ ਮਿਲਣ ਆਉਂਦਾ ਇੱਥੇ? ਨਹੀਂ, ਮੈਂ ਕਿਸੇ ਨਾਲ ਮੇਲ ਰੱਖਿਆ ਹੀ ਨਹੀਂ, ਇਹ ਗੁਰੂ ਰਾਮਦਾਸ ਹੈ। ਬਸ ਇਕੱਲਾ ਗੁਰੂ ਤਾਂ ਹੀ ਮਤਲਬ ਆ ਜੀ? ਬਸ ਮੇਰਾ ਸਿਰਫ ਗੁਰੂ ਰਾਮਦਾਸ ਹੈ ਜਾਂ ਗੁਰੂ ਪਿਆਰੀ ਸੰਗਤ ਹੈ। ਬਸ ਠੀਕ ਹੈ ਜੀ। ਬਸ ਅਸਲ ਪੁੱਤਰ ਮੇਰੇ ਨੇ ਜਿਹੜੇ ਸੰਗਤ ਹੈ ਗੁਰੂ ਦੀ। ਬਸ ਠੀਕ ਹੈ ਜੀ। ਯਾਨੀ ਕਿ ਮੈਂ ਅਤੇ ਤੇਰਾ ਮੇਰਾ ਸਭ ਖਤਮ ਕਰਕੇ ਚੱਲ, ਸਭ ਤੇਰਾ ਮੇਰਾ ਖਤਮ ਕਰਕੇ ਮੈਂ ਇੱਕ ਸਿਰਫ ਗੁਰੂ ਦਾ ਲੜ ਦੇ ਵਿੱਚ ਆਣ ਕੇ ਆਨੰਦ। ਮਾਤਾ ਜੀ, ਕੋਈ ਤੁਸੀਂ ਨੌਜਵਾਨ ਪੀੜ੍ਹੀ ਨੂੰ ਹੋਰ ਬੱਚਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਮਾਤਾ? ਮੈਂ ਬੱਚਿਆਂ ਨੂੰ ਇਹ ਨਹੀਂ ਹਾਂ ਕਿ ਅੱਜ ਜਿਹੜੇ ਸਿਰ ਬਣਾਏ ਨੇ ਜਾਂ ਧਰਮ ਛੱਡਿਆ ਹੈ, ਨਸ਼ੇ ਖਾਂਜੋ, ਸਿੱਖ ਬਣੋ, ਸਾਨੂੰ ਸਿੱਖੀ ਦੀ ਲੋੜ ਹੈ। ਸਿੱਖ ਬਣੋ, ਗੁਰੂ ਵਾਲੇ ਬਣੋ, ਗੁਰੂ ਨੂੰ ਮਿਲੋ। ਹਾਂਜੀ, ਕਿਉਂ ਸਾਡੇ ਸਿੱਖ ਕੌਮ ਦਾ ਇਹ ਆਰਡਰ ਹੈ ਵੀ ਜੋ ਵੀ ਕਰੋ ਸਿੱਖ ਬਣ ਕੇ ਕਰੋ। ਸਾਡੇ ਸੂਲ ਨੇ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ। ਹਾਂਜੀ ਹਾਂਜੀ, ਸਭ ਨਾਲ ਸਾਨੂੰ ਸਿੱਖੀ ਪਿਆਰੀ ਹੈ। ਠੀਕ ਹੈ। ਹਾਂਜੀ, ਸਾਨੂੰ ਮਰਨ ਪਿਆਰਾ ਨਹੀਂ, ਹਾਂਜੀ ਸਾਨੂੰ ਸਿੱਖੀ ਪਿਆਰੀ। ਸਿਆਣੇ ਕਹਿੰਦੇ ਜਿਹੜਾ ਰੂਹ ਦਾ ਮਰਨਾ, ਜਿਹੜਾ ਉਹ ਮਰਨਾ ਹੁੰਦਾ ਜਿਸਮ ਦਾ, ਕਹਿੰਦੇ ਚਲੇ ਹੀ ਜਾਣਾ ਤਾਂ ਕੱਪੜੇ ਆ ਚੇਂਜ ਹੋਈ ਜਾਣੇ, ਕੱਪੜੇ ਲੈ ਜਾਣੇ ਨੇ, ਅੱਜ ਪਾਏ ਨੇ ਕੱਲ੍ਹ ਨੂੰ ਹੋਰ ਪਾਏ ਜਾਣੇ ਨੇ। ਸਹੀ ਗੱਲ ਆ ਮਾਤਾ। ਅਤੇ ਜਿਹੜੇ ਕੁਛ ਕਰਕੇ ਜਾਣਾ ਧਰਮ ਵਾਸਤੇ ਉਹ ਸਦਾ ਜਿਉਂਦਾ। ਸ਼ੁਕਰੀਆ ਮਾਤਾ ਜੀ, ਤੁਸੀਂ ਤਾਂ ਸਾਨੂੰ ਇੰਨਾ ਟਾਈਮ ਦਿੱਤਾ।
ਧਾਨਣ ਇਹ ਆਪਣੇ ਮਾਤਾ ਗੁਰਜੀਤ ਕੌਰ ਜੀ ਇਹਨਾਂ ਦੇ ਚਰਨਾਂ 'ਚ ਨਿਮਣ ਨੂੰ ਜੀ ਕਰਦਾ ਅਤੇ ਜਿਨ੍ਹਾਂ ਨੇ ਪੰਥ ਦੀ ਖਾਤਰ ਆਪਣਾ ਇੰਨਾ ਕੁਛ ਵਾਰ ਕੇ ਵੀ ਅੱਜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਕੰਪਲੈਕਸ ਵਿਖੇ ਆਪਣਾ ਘਰ ਬਣਾਇਆ ਹੋਇਆ ਹੈ। ਜਿਹੜੀ ਸੰਗਤ ਆ ਇਹਨਾਂ ਦੇ ਉਹ ਧੀਆਂ ਪੁੱਤ ਆ ਅਤੇ ਜਿਹੜਾ ਰਿਸ਼ਤੇ ਨਾਤੇ ਇਹਨਾਂ ਦੇ ਸਾਰੇ ਖਤਮ ਆ ਅਤੇ ਇਹੀ ਇਹਨਾਂ ਦਾ ਘਰ ਆ ਅਤੇ ਇੱਥੇ ਹਰ ਆਉਣ ਵਾਲਾ ਇਹਨਾਂ ਦਾ ਘਰ ਦਾ ਪਰਿਵਾਰ ਦਾ ਜੀ ਆ। ਸੋ ਦੋਸਤੋ ਇਹ ਸਾਨੂੰ ਮਾਤਾ ਜੀ ਇੱਥੇ ਸੇਵਾ ਕਰਦੇ ਮਿਲੇ ਅਤੇ ਸਾਡਾ ਵੀ ਜੀ ਕਰਿਆ ਵੀ ਮਾਤਾ ਜੀ ਨਾਲ ਦੋ ਮਿੰਟ ਗੱਲ ਕੀਤੀ ਜਾਵੇ। ਅਤੇ ਸੋ ਮੈਂ ਅਸੀਂ ਇਹੀ ਸੋਚਦੇ ਹਾਂ ਕਿ ਸਾਡੇ ਸਵਾਸ ਵੀ ਜਿਹੜੇ ਨੇ ਹਰਿਮੰਦਰ ਸਾਹਿਬ ਦੇ ਕਰਮਾਂ 'ਚ ਹੀ ਨਿਕਲ। ਮਨ 'ਚ ਹੀ ਸੋਚਦੇ ਹਾਂ ਵੀ ਗੁਰੂ ਮਹਾਰਾਜ ਆਪਣੇ ਚਰਨਾਂ 'ਚ ਸਵਾਸ ਵਾਸਤੇ ਹੀ ਕਿਤੇ ਬਾਹਰ ਸਵਾਸ ਹੀ ਨਾ ਨਿਕਲ ਜਾਣ। ਬਹੁਤ ਧੰਨਵਾਦ ਤੁਸੀਂ ਗੁਰੂ ਮਹਾਰਾਜ। ਸਾਂਝ ਪੰਜਾਬ ਟੀਵੀ ਲਈ ਮੈਂ ਰਾਮ ਸਿੰਘ ਕਲਿਆਣ, ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।